मैं तेरा प्यो खोती दी बची है तेन होश है कि नहीं बाबा जानी कितों आई है बाबा जानी चाचा जी ए, मेरी बच्ची नहीं मैं कहा कोई छोटा स्टोन होएगा बावजूद जाके हाथ मिला रहे बेटी भी है मेरी बीवी है बीवी नाल आई है तेरी शादी में करनी है जर्मनी मुंडा जरा चिट्टी सलवार ते नीले रंग का कुर्ता पाया होगा मैं कहने वाले कपड़े पा ले बहुत अच्छे बाबा जानी मेरी बात सुनिए आप इधर आए हाँ जी आप मेरे साथ आए जी पिता श्री हमें आशित पा दे ਸਾਡੇ ਤੁਹਾਡੇ ਤੁਹਾਡੇ ਚੱਕਰਾਂ ਦੇ ਵਿੱਚ ਤੇ ਚੈਨਲ ਬੰਦ ਕਰਾਏ ਨੇ ਅਸੀਂ ਹੋਸ਼ ਨਹੀਂ ਸਾਡੇ ਬੱਚਿਆਂ ਦੀ ਸਮਝ ਨਹੀਂ ਲੱਗਦੀ ਉਹਨਾਂ ਉਰਦੂ ਬੋਲਣੀ ਕਿ ਹਿੰਦੀ ਬੋਲਣੀ ਮੈਂ ਨਾ ਛੱਡ ਦੇ ਉਹ ਪਾਪਾ ਨਹੀਂ ਕਹਿੰਦੇ ਹੁਣ ਪਤਾ ਨਹੀਂ ਕੀ ਕੀ ਕਹਿਣ ਲੱਗ ਪਏ ਬਸ ਛੱਡ ਦੇ ਹੁਣ ਤੇ ਉਹਨਾਂ ਨੇ ਕੰਮ ਵਿਖਾ ਦਿੱਤੇ 43 ਚੈਨਲ ਬੰਦ ਹੋ ਗਏ ਅੱਲਾ ਕਰੇ ਸਾਰੇ 43 ਚੈਨਲ ਬੰਦ ਕਰਨ ਦੇ ਆਪਣੀ ਜ਼ੁਬਾਨ ਆਪਣਾ ਮਜ਼ਹਬ ਆਪਣਾ ਤਰੀਕਾ ਕਾਰ ਨਹੀਂ ਭੁੱਲਣਾ ਚਾਹੀਦਾ ਵਾਹ ਜੀ ਵਾਹ ਤੂੰ ਤੇ ਸਹੀ ਮੁਸਲਮਾਨ ਭੇਜੋ ਫਿਰ ਅੰਦਰ ਮੈਂ ਕਹਿੰਦਾ ਕੋਈ ਆਪਣਾ तेरे ज़हन च भी मैं इंज कर देंगा जाओ नहीं चाचा जी ताड़ी इज्जत ताड़ी गैरत असी ताड़ा नमक खाना है हाली चलो भेजो मैं सिर्फ तेन आजमा रहा था बाबा जानी कैसे कैसे लोग हैं घर में मेरे बच्चिया खुदा दा वास्ता जी अपना कल्चर अपनाओ जे इज्जत नाल सरताज सरताज सबिया खानम दी फिल्म देख के आई हैं की होए आप मेरी बेटी को तंग क्यों कर रहे हैं मैं क्यों नहीं झूंडियां मार रही मम्मा तंग कर रहे मम्मा जी बेटा देखो ना मेरी मम्मा अपने आप नु बदलो कोई इस्लाम दे दायरे दे विच लै के आओ क्यों जरी भाई जी एनु ते बाहर रख मेरी बुड्ढी है मेरी बुड्ढी एनु वेख वेख के हसी जान दई शरीफ बच्ची ने वेख के हसदी है हां तानू ते ये देखो भी डर नहीं लगदा होश नहीं है इनू तमीज से तरीके सिखा मामा जी बेटा एक दो इनू जफियां पाओ पिता श्री जी पिता श्री मैं तेरा उक्का दुकाल मामा जी बोलो ऐसे करते हैं हाँ कुकुम बन जाओ तुम मैं हाँ बोलो बेटा मामा मैंने एक लड़के को फंसाया है अच्छा कितना खूबसूरत है वो मामा बिल्कुल तुम्हारी जैसे है खाना खराब पका पका के हाथ थक गए मेरे बीबी बाथरूम भी जाया कर जोड़ी आउन दई चप लो भाई
ਇੱਧਰ ਆ ਜਾ ਬਾਜੀ ਇੱਧਰ ਆ ਜਾ ਅਸੀਂ ਵੇਖੀ ਜੀ ਤੁਸੀਂ ਆਏ ਕਿਹੜੇ ਸ਼ਹਿਰ ਤੋਂ ਇਹ ਸਾਨੂੰ ਪਤਾ ਹੋਵੇ ਤੇ ਅਸੀਂ ਇੱਥੇ ਖਿੱਚ ਲਈਏ ਹਾਂ ਇਹ ਨਹੀਂ ਪਤਾ ਹੈ ਕਿ ਉਹ ਕਿੱਥੋਂ ਘੁੰਮਦੇ ਕਮਾਉਂਦੇ ਆ ਕੁੱਤਾਂ ਦੇ ਮਾਰੇ ਲੋਕ ਸਹੀ ਕਹਿ ਰਹੇ ਹੋ ਦੇ ਮਾਰੇ ਇਹ ਮੇਰੇ ਬੱਚਿਆਂ ਨੂੰ ਮੈਂਗੋ ਦਾ ਜੂਸ ਦਿਓ ਮੈਨੂੰ ਨਾਰੰਗ ਜੂਸ ਦਿਓ ਹਾਂ ਭਾਈ ਜੀ ਤੁਸੀਂ ਸਹੀ ਦੱਸੋ ਪੀਣਾ ਹੈ ਕਿ ਨਹੀਂ ਇਹਨੂੰ ਪੱਠੇ ਪਾ ਦਈਏ ਖਬਰਦਾਰ ਮੇਰੀ ਬੇਗਮ ਨੂੰ ਗੱਲ ਕੀਤੀ ਤੇ ਇਹ ਤੁਹਾਡੀ ਬਾਕੀ ਬੇਗਮ ਹੈ ਇਹ ਸ਼ਾਦੀ ਕਿੰਜ ਹੋਈ ਤੁਹਾਡੀ ਕਿਵੇਂ ਦੇਤੀ ਤੁਹਾਨੂੰ ਭਾਈ ਨੇ ਕਿਉਂ ਉਹ ਤੂੰ ਮੱਝ ਨਾਲ ਹੀ ਵਿਆਹ ਕਰ ਲਿਆ ਉਹ ਸਾਡੀ ਲਵ ਸਟੋਰੀ ਸੀ ਤੈਨੂੰ ਕੀ ਪਤਾ ਹੈ ਕਿੰਜ ਹਾਂ ਦੱਸਦੀ ਨਹੀਂ ਲਵ ਸਟੋਰੀ ਆ ਜੀ ਇਹ ਤਾਂ ਤੁਹਾਡੇ ਹੁੰਦੇ ਬੇਇੱਜ਼ਤੀ ਕਰੀ ਜਾ ਰਹੇ ਇਹ ਪਿੰਡ ਚੋਂ ਰਜ਼ਾਈਆਂ ਭਰਨ ਚੋਂ ਫਸਟ ਆਈ ਸੀ ਫਿਰ ਮੇਰੀ ਮੁਫਤ ਹੋਈ ਹਾਂ ਇਹ ਸਹੀ ਕਹਿ ਰਹੇ ਹੈ ਲਵ ਸਟੋਰੀ ਇਹ ਮੱਝ ਦੀ ਤੇ ਕੱਟੇ ਦੀ ਲਵ ਸਟੋਰੀ ਹੂ ਕਿਦਾਂ ਤੇਰਾ ਕੱਦ ਦੇ ਤੇ ਆਵਾਜ਼ ਤੇ ਆ ਜਾ ਆ ਜਾ ਆ ਉਹ ਭੁੱਲ ਕੇ ਨਹੀਂ ਬੋਲਦਾ ਜਵਾਨਾਂ ਨੂੰ ਬੋਲ ਸਹੀ ਬੋਲ ਇੱਜ ਅੱਪਾ ਜੀ ਉਹਨੂੰ ਕਹੋ ਰੋਟੀ ਦਿਓ ਸਾਨੂੰ ਭੁੱਖ ਲੱਗੀ ਆ ਕਿੰਨੇ ਤੁਹਾਨੂੰ ਰੋਟੀ ਰੋਟੀ ਦਿਓ ਇਹਨਾਂ ਨੂੰ ਤਾਂ ਪਹਿਲੇ ਰੋਟੀ ਦੇ ਦੇ ਅੱਪਾ ਜੀ ਬੜੀ ਭੁੱਖ ਲੱਗੀ ਹੈ ਕੀ ਖਾਣਾ ਮੇਰਾ ਪੁੱਤ ਕੀ ਖਾਣਾ ਕੋਈ ਚੀਜ਼ ਖਵਾ ਦੇ ਇਹ ਮੇਰੇ ਪੁੱਤ ਇਹਦੇ ਕਰਮ ਵਾਲੇ ਨੇ ਹਾਂ ਇਹ 20 ਸਾਲ ਤੋਂ ਇਹੜੇ ਨੇ ਇਹ ਇਹਨਾਂ ਦੀ ਬੋਲੀ ਨਹੀਂ ਮਿਲਦੀ ਇੱਕ ਦੀ ਤੂੰ ਬੋਲੀ ਅੱਪਾ ਜੀ ਰੋਟੀ ਲੈ ਜਾ ਕੋਈ ਬੋਲੀ ਅੱਪਾ ਜੀ ਰੋਟੀ ਖਵਾ ਦਿਓ ਇਹਨਾਂ ਪਿਓ ਕੋਈ ਹੋਰ ਜੇ ਮੈਂ ਹਸਾਬ ਲਾ ਲਿਆ ਹਾਂ ਨਹੀਂ ਹੋਰ ਨਹੀਂ ਹੈ ਹਾਂ ਪਿਓ ਇੱਕੋ ਹੀ ਹੈ ਹਾਂ ਇਹ ਫੈਸਲਾਬਾਦ ਜੰਮੇ ਆ ਤੇ ਉਹ ਸਰਗੋ ਤੇ ਜੰਮੇ ਹਾਂ ਇਹ ਆਂਟੀ ਕਿੱਥੇ ਕਿੱਥੇ ਐਸਐਮਐਸ ਕੀਤੇ ਨੇ ਰੋਟੀ ਜੋ 8 ਸਾਲ ਦੀਆਂ ਦੋ 8-8 ਸਾਲ ਦੀਆਂ ਦੋ ਰੋਟੀਆਂ ਤੇਰੀ ਉਲਾ ਵੀ ਗੰਦੀ ਓਏ ਅੱਬੇ ਨੂੰ ਵੀ ਫਰਵਾਣਾ ਜੀ ਉਹ ਗੱਲ ਕਰੋ ਜੇ ਤੇ ਇੱਜ਼ਤ ਹੋਵੇ ਪਿਓ ਪੰਜ ਰੋਟੀ ਲੈ ਕੇ ਭੁੱਖ ਲੱਗੀ ਹੈ ਕਿੰਨੀ ਟੈਨਸ਼ਨ ਹੋਣ ਡਈ ਸਾਨੂੰ ਫੂਡ ਕਿਤੇ ਕੱਸ ਕੇ ਪਾਉਂਦਾ ਤੇ ਅੱਧੀ ਛੁੱਟੀ ਪਾ ਜਾਂਦਾ ਹੈ ਤੈਨੂੰ ਖਿਆਲ ਨਹੀਂ ਤੈਨੂੰ ਆਂਦਾ ਮੇਰੇ ਮੁਲਕ ਚ ਆ ਗਏ ਆ ਪਾਕਿਸਤਾਨ ਚ ਅੱਲਾ ਦੀ ਰਹਿਮਤ ਦੇ ਨਾਲ ਤਰੱਕੀ ਆਫਤਾ ਮੁਲਕ ਕੇ ਸਾਡੇ ਗਾਣਾ ਹੁੰਦਾ ਜਨਾਬ ਲਿਆਓ ਜੀ ਗਾਣਾ ਨਹੀਂ ਆਂਦਾ ਸਾਨੂੰ ਹਾਂਜੀ ਅੱਜ ਤੁਸੀਂ ਆਏ ਸੋ ਤੇ ਗਾਇਆ ਤਾਂ ਬਹੁਤ ਅੱਛਾ ਸੀ ਉਹ ਤਾਂ ਦੁਖੀ ਗਾਣਾ ਸੀ ਇਸ ਦੁਨੀਆ ਕੇ ਗਮ ਮੈਂ ਚੁਪਣੇ ਨੇ ਅੰਬ ਅਸੀਂ ਤੁਹਾਨੂੰ ਗਾਣਾ ਕਿਹਾ ਤੁਸੀਂ ਆਪਣਾ ਪ੍ਰੂਫ ਉਹ ਸੇਣ ਕੇ ਦੱਸ ਤੁਹਾਨੂੰ ਇੱਥੇ ਬੜਾ ਕੁਛ ਦਾਂਗੇ ਰਾਸ਼ਨ ਦਾਂਗੇ ਕੁਛ ਵੀ ਨਹੀਂ ਜਾਂਦਾ ਭਾਈ ਜੀ 10-10 ਕਿਲੋ ਦਾ ਤੋੜਾ ਅੰਦਰ ਪੈਕ ਕੀਤਾ ਜਾ ਕੇ ਆਪਣਾ ਆਪਣਾ ਚੁੱਕੇ ਉਤਨ ਨਿਕਲੋ ਇੱਥੋਂ ਤੱਕ ਇੱਥੇ ਗਾਣਾ ਕੌਣ ਕਰਨ ਗਿਆ ਸੁਣਨ ਆ ਕੁੜੀ ਸੀ ਉਹ ਵੀ ਉਹਨੂੰ ਜਾਂਦੇ ਹੋ ਉਹ ਵੀ ਗਰੀਬ ਸੀ ਅੱਛਾ ਆਪਾਂ ਉਹਦੀ ਮਦਦ ਕੀਤੀ ਜੇ ਬੜੀ ਆਪਾਂ ਜੀ ਇੱਕ ਮੈਂ ਸ਼ੇਰ ਸੁਣਾਵਾਂ ਬੰਦੀ ਯਾਰ ਤੋਂ ਬਤੇ ਸੁਣਾ ਦੇ ਯਾਰ ਇਹਦਾ ਕੱਡਾ ਕੱਡਾ ਦਾ ਗਾਵਾ ਗਾਵਾ ਹੁੰਦੀਆਂ ਨੇ ਅੱਛਾ ਇਸ਼ਕ ਦੀਆਂ ਔਖੀਆਂ ਲਾਵਾ ਹੁੰਦੀਆਂ ਨੇ ਰੱਬ ਦੀ ਕਸਮ ਪੂਰਾ ਜੱਗ ਫਿਰ ਕੇ ਵੇਖ ਲਿਆ ਮਾਵਾ ਮਾਵਾ ਹੀ ਹੁੰਦੀਆਂ ਨੇ ਵਾਹ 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 ਕਿੰਨੀ ਅੱਛੀ ਗੱਲ ਕੀਤੀ ਉਹ ਪਤੋ ਕੀ ਤੇ ਖੁਸ਼ ਆਪਾਂ ਜੀ ਖਲੋਤੇ ਤੁਹਾਡੇ ਮਾਮੂ